तो भारत परते नवांशहर के सुखविंदर सिंह ने अपनी हड्डबीती बयान करते हुए भारतीय अंबैसी से सवाल खड़े किए हैं। उन्होंने कहना है कि 4-5 दिन की मुसीबत तो बाद जो हवाई अड्डे पहुंचे तो उन्होंने भारतीय अंबैसी वालों काफ़ी खज्जल खुआर किया गया। अगे गलबात करदिया सुखविंदर सिंह ने दसिया कि वह कबूल विच अमरीकी अंबैसी विच काम करता सी। बिगड़ते माहौल नूं वेखदे होए उसनू हैलीकॉप्टर की मदद नाल अंबैसी तो बाहर कढ दे के एयरपोर्ट भेजा गया अते उत्थे उसनू दोहां कतर कैंप विच रख्या गया। अगे गलबात करदिया सुखविंदर सिंह ने दसिया कि उस दे नाल होर भी आदमी सन। पहला तो भारतीय अंबैसी ने इस तो कोई जवाब नहीं दिता, जबकि दूजे देशों के लोगों को कुछ घंटे के अंदर उन्होंने देशों तो बाहर ले आता गया, पर भारत के लोगों ने कोई जवाब नहीं दिता। 3-4 दिन बाद जवाब दिता गया। उन्होंने दसिया कि असी लगातार 4-5 दिन लई हवाई अड्डे ते जांदे रहे अते उत्थों भारत लई उड़ान रद्द हो जाती सी। यह लगातार 4-5 दिन साढ़े नाल वापरिया अते सानू कैंप वापस जाना पिया। होर की कुछ कहा सुखविंदर सिंह ने, देखो पूरी रिपोर्ट विच। फगवाड़ा न्यूज़ टीवी तो शरणजीत सिंह सोनी की रिपोर्ट। हालात हुण बहुत ज़्यादा खराब हो गए से बाहर तो जो क्योंकि अंबैसी ध्यान रखती सी किवें आ साडी सिक्योरिटी का, जब उन्हें देखिया हालात ज़्यादा खराब है तो फिर सानू उन्हें कहता भी तुहानू सारयां नू इत्थों चक लैणा सी ते तुहानू अपने अपने घरी भेज देना सी वापस। एकदम ही बस सानू तो यही कहा भी बाहर हालात बहुत ज़्यादा खराब हो गए है, बाहर जाना सानू अलाओ ना, इस करके सानू बाहरली जिहड़ी गलबात सी सारी लोकल लोगों तो पता लगती सी, जिहड़े डेली कम करन आउंदे सी उत्थे वह दसदे सी भी बाहर बहुत ज़्यादा हालात खराब हो गए है। तो इस करके फिर इन्होंने अंबैसी ने सानू 14 तरीक नू टाइम दिता सानू भी तुहाडे अज रात नू चौपर है चल पने इतों तो तुहानू चक लैना इतों असी। तो उन्होंने फिर तकरीबन रात को 10-11 बजे के गेट से चकने शुरू करते, 2-2.5 बजे तक कंटिन्यू नहीं, फिर सारे बंदे चक लाए उत्तों अंबैसी तो चक लाए। तो उस तो बाद दे विच फिर उत्ते एयरपोर्ट लै गए, एयरपोर्ट तो फिर अपने प्लेना के थ्रू कतर लै गए। उत्ते काफ़ी कर्मचारी सीगे ते सारे दे सारे चले गए उत्थे दूजे की ना कतर लै गया सारे उत्ते 150-200 के करीब सी। उदा तो कर्मचारी बहुत सके अमेरिकन से तो पाके बहुत ज़्यादा से मेरे ख्याल 500-700 होना। एयरपोर्ट तो फिर सानू चक्या दोहा लै गए, दोहा जाके फिर असी 15 तरीक न सवेरे अर्ली मॉर्निंग उत्थे पहुँच गए थे। तो उस तो बाद फिर अमेरिकन उन्होंने अंबैसी ने इंडियन अंबैसी न कॉन्टैक्ट करने की कोशिश की है भी साढ़े को 120 बंदे आ उस जानी उस टाइम तो असी 120 बंदे से, बाद दे विच होर भी इंडियन आए हैं, एक इको लॉक कंपनी सी वो बंदे आए हैं। तो टोटल 200-250 के गेट से इंडियन जो 200 के गेट से, तो वह फिर साढ़े पासपोर्ट अपडेट करने कहते इंडियन अंबैसी, इंडियन अंबैसी वालों कोई रिप्लाई ना सारे। तो 4-5 दिन बस लग गए इदा ही अपडेट होने के, 5 दिन बाद जाके फिर साढ़े 120 बंद पासपोर्ट अपडेट होए आ। तो फिर वो कहते थोड़ा भेज देना 120 बंद, बाकी जो होगी उन्होंने बाद च भेज देंगे। तो फिर जो सानू लैके गए फिर जब इधरों कॉल चली गई अंबैसी तो कॉन्टैक्ट हो गया या किमें होया, फिर उन्हें सानू जिन्ने बंदे से सारे जिन्हें अपडेट हुए से वो भी या दूसरे भी सारे के सारे एयरपोर्ट पर लै गए, वो जिहड़ा इन्हों का अपना बेस का एयरपोर्ट से उत्थे लै गए। तो उत्थे जाके सानू जिहड़ी कतर एयरलाइन है वो कहिंदे सानू जिहड़ी तुहाडी चाहीदी है PCR की हार्ड कॉपी चाहीदी है तुहाडे हाथ दे विच, PCR टेस्ट साडा सवेरे होया सी, हार्ड कॉपी नू कहिंदे आफ्टर 48 आवर असीं देवांगे तुहानू। तो उधर टाइम लगना सी, कहिंदे तुहाडी अज दी फ्लाइट फिर कैंसल हो गई तुहाडी, ते सारे बंदे सैड हो गए भी अज फिर कैंसल, फिर समान चक के ले जाओ, क्योंकि 5 दिन हो गए से सानू डेली शाम नू पता लगता सी फ्लाइट कैंसल हो गई है, तो प्रॉब्लम आ रही थी बहुत ज़्यादा सानू बार बार। तो फिर लास्ट के जिदा बैठे जी तुम दसदा मैं 21 तरीक न उत्ते एयरपोर्ट से सी, तो सडनली उधरों 2 अमेरिकन आए तो उन्होंने सब तो पूछा भी हाँ की प्रॉब्लम तुम क्यों इतने सारे कट्ठे हुए हैं, उन्होंने दसिया भी अच्छा साड़ी फ्लाइट कैंसल हो गई सवेर से बैठे थे असं हूँ शाम को जाके पता लगा फ्लाइट कैंसल हो गई है। तो उन्होंने पता नहीं किनू कॉल की किनू नहीं कॉल की, कॉल की तो उस तो अद्धे घंटे या घंटे के बिच बिच ही सरदार जी एक आ गए कुलजीत सिंह वो आ गए उत्थे, वो आके उन्होंने गलबात की कुलजीत अरोड़ा सैकेंड सैकटरी है शायद वो उत्थे,
ਅਤੇ ਉਹ ਆ ਗਏ ਫਿਰ ਉਹਨਾਂ ਨਾਲ ਆ ਕੇ ਗੱਲਬਾਤ ਕੀਤੀ। ਫਿਰ ਮੈਨੂੰ ਮੁੰਡੇ ਸਾਰੇ ਕਹਿੰਦੇ ਭਾਅ ਜੀ ਆਪ ਬਾਤ ਕਰੋ, ਸਰਦਾਰ ਹੈ ਤੂੰ ਆਪ ਬਾਤ ਕਰੋ। ਤਾਂ ਫਿਰ ਮੈਂ ਗੱਲਬਾਤ ਕੀਤੀ ਉਹਨਾਂ ਦੇ ਨਾਲ, ਮੈਨੂੰ ਕਹਿੰਦੇ ਵੀ ਤੁਹਾਡਾ ਕਿੱਦਾਂ ਪਈ, ਤੁਹਾਡੀ ਟਿਕਟ ਦੀ ਅਰੇਂਜ ਹੋ ਜਾਊਗਾ? ਮੈਂ ਕਿਹਾ ਸਾਡੇ ਕੋਲ ਕਤਰ ਏਅਰਲਾਈਨ ਦੀਆਂ ਟਿਕਟਾਂ ਆ। ਕਹਿੰਦਾ ਕਤਰ ਨਹੀਂ, ਕਤਰ ਏਅਰਲਾਈਨ ਫਿਰ ਤਾਂ ਉਹਨਾਂ ਦੇ ਰੂਲ ਫੋਲੋ ਕਰਨੇ ਪੈਣੇ ਤੁਹਾਨੂੰ। ਜੇ ਤੁਸੀਂ ਇੰਡੀਆ ਜਾਣਾ ਚਾਹੁੰਦੇ ਅੱਜ ਹੀ ਤਾਂ ਇੰਡੀਅਨ ਕਿਸੇ, 3 ਏਅਰਲਾਈਨਾਂ ਹੁੰਦੀਆਂ ਇੰਡੀਅਨ ਇੱਥੇ, ਇੱਕ ਵਿਸਤਾਰਾ, ਇੰਡੀਗੋ ਅਤੇ ਇੰਡੀਅਨ ਏਅਰ ਇੰਡੀਆ, ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦੀਆਂ ਟਿਕਟਾਂ ਬਣਵਾ ਲਓ ਅਤੇ ਮੈਂ ਅੱਜ ਹੀ ਤੁਹਾਨੂੰ ਭੇਜ ਦਿੰਦਾ। ਅਤੇ ਫਿਰ ਮੈਂ ਉਸ ਵੇਲੇ ਅੰਬੈਸੀ ਨਾਲ ਕੰਟੈਕਟ ਕੀਤਾ, ਆਪਣੀ HR ਨੂੰ ਕਿਹਾ ਵੀ ਮੈਨੂੰ ਜਿੰਨੀ ਜਲਦੀ ਹੋ ਸਕਦਾ ਵਿਸਤਾਰਾ ਏਅਰਲਾਈਨ ਦੀਆਂ 28 ਟਿਕਟਾਂ ਬਣਾ ਕੇ ਭੇਜ। ਅਸੀਂ 28 ਸਟੇਟ ਡਿਪਾਰਟਮੈਂਟ ਦੇ ਬੰਦੇ ਸੀਗੇ ਅਤੇ ਹਾਂਜੀ 28 ਦੇ 28 ਇੰਡੀਅਨ ਸੀਗੇ। ਅਤੇ ਉਹਨਾਂ ਨੇ, ਮੇਰੀ ਕੰਪਨੀ ਨੇ ਤਕਰੀਬਨ 10 ਮਿੰਟ ਲਾਏ, ਮੈਕਸੀਮਮ 10 ਮਿੰਟ। ਉਹ ਤਾਂ ਕਹਿੰਦੇ ਬਹੁਤ ਖਰਾਬ ਨੇ ਬਾਹਰ ਹਾਲਾਤ, ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ ਹਾਲਾਤ। ਅਤੇ ਉਹਨਾਂ ਤੋਂ ਸਾਨੂੰ ਪਤਾ ਲੱਗਦਾ ਸੀਗਾ ਵੀ ਕਿੱਦਾਂ ਚੱਲਦਾ ਕਿੱਦਾਂ ਨਹੀਂ। ਕੁਛ ਬੰਦੇ ਦੱਸਦੇ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਰਦਾਰ ਫੈਮਿਲੀਆਂ ਆ ਅਤੇ ਹਿੰਦੂ ਫੈਮਿਲੀਆਂ ਆ, ਈਵਨ ਜਿਹੜੀਆਂ ਲੋਕਲ ਮੁਸਲਿਮ ਫੈਮਿਲੀਆਂ ਵੀ ਉੱਤੇ ਜਿਨ੍ਹਾਂ ਨੇ ਸ਼ਰਨ ਲਈ ਹੋਈ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਤਾਂ ਪਤਾ ਨਹੀਂ ਬਾਅਦ ਦੇ ਵਿੱਚ ਕੀ ਬਣਿਆ ਉਹਨਾਂ ਦੇ ਨਾਲ, ਕੀ ਨਹੀਂ ਬਣਿਆ, ਜਾਂ ਉਹਨਾਂ ਨੂੰ ਉੱਥੋਂ ਕੱਢ ਲਿਆ ਗਿਆ, ਲੈ ਗਏ ਆ ਜਾਂ ਨਹੀਂ, ਉਹਦੇ ਬਾਰੇ ਮੈਨੂੰ ਨਹੀਂ ਕੁਛ ਵੀ ਪਤਾ ਸਾਨੂੰ ਹੁਣ, ਕਿਉਂਕਿ ਅਸੀਂ, ਸਾਨੂੰ ਤਾਂ 14 ਤਰੀਕ ਨੂੰ ਕੱਢ ਲਿਆ ਫਿਰ ਉੱਥੋਂ ਨਹੀਂ, ਅਤੇ ਉਹ ਤੋਂ ਬਾਅਦ 'ਚ ਕੀ ਹੋਇਆ ਫਿਰ ਨਹੀਂ ਪਤਾ ਸਾਨੂੰ। ਜਾਂ ਜਿਹੜੇ 7 ਤੋਂ ਬਾਅਦ ਪਲੇਨ ਆਏ, ਜਿੱਦਾਂ 17 ਨੂੰ ਪਲੇਨ ਆਇਆ ਜਿਹਦੇ ਨਾਲ ਹੈਪਨਿੰਗ ਹੋਈ, ਜਿਹੜੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ, ਉਹ 17 ਤਰੀਕ ਨੂੰ, ਉਹ ਫਿਰ ਗੋਰਖੇ ਸੀਗੇ ਨੇਪਾਲੀ ਸਾਰੇ ਜਿਹੜੇ ਇੰਡੀਅਨ ਆਰਮੀ ਦੇ ਰਿਟਾਇਰਡ ਹੈ, ਮੈਕਸੀਮਮ ਸਿਕਿਉਰਿਟੀ ਉਹਨਾਂ ਦੀ ਆ ਉੱਥੇ। ਹਾਂਜੀ, ਉੱਥੇ ਅੰਬੈਸੀ ਦੇ ਅੰਦਰ ਹੀ, ਅੰਬੈਸੀ ਕੰਪਾਊਂਡ ਦੇ ਅੰਦਰ ਹੀ ਅੰਦਰ ਹਰ ਰਹਿਸ਼ ਖਾਣਾ ਹਰ ਚੀਜ਼ ਸਾਡੀ ਉੱਥੇ ਸੀ। ਅਤੇ ਜਦੋਂ ਅਸੀਂ ਉਤਰੇ ਹਾਂ, ਉਤਰਦਿਆਂ ਨੂੰ ਸਾਨੂੰ ਪਹਿਲਾਂ ਤਾਂ ਅਸੀਂ ਲਾਈਨਾਂ 'ਚ ਲੱਗ ਕੇ ਆ ਕੇ ਲਾਈਨਾਂ ਦੇ ਵਿੱਚ ਜਿੱਥੇ ਕੋਵਿਡ ਟੈਸਟ ਕਰਦੇ ਆ, ਕੋਵਿਡ ਟੈਸਟ, ਚਲੋ ਅਸੀਂ ਕਿਆ ਕਰਨਾ ਕਿਉਂਕਿ ਸਾਡੇ ਕੋਲ ਹਾਰਡ ਕਾਪੀ ਹੈ ਨਾ, ਅਤੇ ਇਸ ਕਰਕੇ ਸਾਡਾ ਇੱਥੇ ਟੈਸਟ ਨਹੀਂ, ਉੱਥੇ ਕਹਿਤਾ ਸੀ ਸਾਨੂੰ ਸਰਦਾਰ ਜੀ ਨੇ ਵੀ ਤੁਹਾਡਾ ਕੋਵਿਡ ਟੈਸਟ ਇੰਡੀਆ ਜਾ ਕੇ ਹੋਊਗਾ। ਅਤੇ ਅਸੀਂ ਕਿਹਾ ਚਲੋ ਠੀਕ ਹੈ, ਅਸੀਂ ਲਾਈਨਾਂ 'ਚ ਲੱਗ ਗਏ। ਪਰ ਫਿਰ ਜਲਦੀ ਜਲਦੀ ਆ ਕੇ ਰੌਲੀ ਪੈਣ ਲੱਗ ਪਈ, ਕਾਬੁਲ ਵਾਲੇ ਬੰਦੇ, ਕਾਬੁਲ ਵਾਲੇ ਇੱਧਰ ਆ ਜਾਓ, ਕਾਬੁਲ ਵਾਲੇ ਇੱਧਰ ਆ ਜਾਓ। ਸਾਨੂੰ ਸਾਰਿਆਂ ਨੂੰ ਇੱਕ ਪਾਸੇ ਅਲੱਗ ਕਰਤਾ, ਬਹੁਤ ਜ਼ਿਆਦਾ ਅਲੱਗ ਕਰਤਾ ਇੱਕ ਪਾਸੇ ਕਰਕੇ, ਫਿਰ ਸਾਡੇ ਪਾਸਪੋਰਟ ਸਾਡੇ ਹੱਥ ਕੋਲੋਂ ਲੈ ਲਏ, ਪਾਸਪੋਰਟ ਖੋਲ੍ਹਿਆ ਸਾਡੇ ਕੋਲੋਂ ਵੀ ਤੁਹਾਡੇ ਟੈਸਟ ਸੀਗੇ, ਟੈਸਟ ਤਾਂ ਹੋਣੇ, ਅਸੀਂ ਤੁਹਾਡੇ ਕੋਲ ਹੀ ਖੜ੍ਹੇ ਹਾਂ, ਵੀ ਪਾਸਪੋਰਟ ਸਾਥੋਂ ਕਿਉਂ ਲੈ ਰਹੇ ਹੋ ਤੁਸੀਂ? ਪਾਸਪੋਰਟ ਸਾਡੇ ਕੋਲੋਂ ਇਸ ਕਰਕੇ ਲਏ ਗਏ ਵੀ ਇੱਕ ਵੈਕਸੀਨ ਲਾਉਣੀ ਆ ਤੁਹਾਡੇ, ਅਤੇ ਇੱਕ ਤੁਹਾਨੂੰ ਪੋਲੀਓ ਦੇ ਡਰੋਪਸ ਪਾਉਣੇ ਆ। ਠੀਕ ਹੈ ਵੀ ਅਸੀਂ ਆਲਰੇਡੀ ਵੈਕਸੀਨੇਟਡ ਹੈ, ਵੀ ਤੁਸੀਂ ਕਿਉਂ, ਸਾਡੇ ਕੋਲ WHO ਦੇ ਪ੍ਰਮਾਣਿਤ ਕਾਰਡ ਹੈ ਸਾਡੇ ਕੋਲ, ਅਸੀਂ ਦਿਖਾਏ ਉਹਨਾਂ ਨੂੰ ਆਪਣੇ ਕਾਰਡ ਵੀ ਤੁਸੀਂ ਜਿਹੜੇ ਕਹਿੰਦੇ ਕਾਰਡ, ਔਰ ਸਾਡੇ ਕੋਵਿਡ ਦੇ ਵੈਕਸੀਨੇਟਡ ਹੈ, ਵੈਕਸੀਨ ਅਸੀਂ ਲਈ ਹੋਈ ਹੈ ਵੈਕਸੀਨ ਆਲਰੇਡੀ, ਔਰ ਫਿਰ ਹਰ ਤਰ੍ਹਾਂ ਦਾ ਇੰਜੈਕਸ਼ਨ ਸਾਡੇ ਲੱਗਾ ਹੋਇਆ, ਵੀ ਤੁਸੀਂ ਕਿਉਂ ਸਾਨੂੰ ਦੇ ਰਹੇ? ਨਹੀਂ ਜੀ, ਇਹ ਦੇਣਾ, ਇਹ ਬਾਅਦ 'ਚ ਲਾਸਟ 'ਚ ਕਹਿੰਦੇ ਇਹ ਪੋਲੀਓ ਦਾ ਇੰਜੈਕਸ਼ਨ ਹੈ। ਮੈਂ ਦਿਖਾਇਆ, ਮੈਂ ਕਿਹਾ ਦੇਖੋ ਪੋਲੀਓ ਦਾ ਲਿਖ ਕੇ ਉੱਪਰ ਲਿਖਿਆ ਹੋਇਆ, ਪੋਲੀਓ ਦਾ ਵੀ ਮੇਰੇ ਇੰਜੈਕਸ਼ਨ ਲੱਗਾ ਹੋਇਆ, ਵੀ ਤੁਸੀਂ ਨਹੀਂ ਜੀ, ਇਹ ਉਹ ਇੱਕ ਡੋਜ਼ ਹੋਰ ਦੇਣੀ ਹੈ ਤੁਹਾਨੂੰ। ਵੱਡਾ ਪਰੇਸ਼ਾਨ, ਸਾਡੇ ਪਾਸਪੋਰਟ ਖੋਲ੍ਹ ਹੈ, ਇਹ ਤਾਂ ਲੈਣੀ ਪੈਣੀ ਹੈ ਜੀ, ਨਹੀਂ ਤੁਸੀਂ ਬਾਹਰ ਨਹੀਂ ਜਾ ਸਕਦੇ। ਹੁਣ ਇੱਕ ਤਾਂ ਅਸੀਂ ਕਿੰਨੇ ਦਿਨ ਹੋ ਗਏ, 14 ਤੋਂ 21 ਤਰੀਕ ਤੱਕ ਉੱਥੇ ਅਸੀਂ ਤਾਂ ਡੇਲੀ, ਜਿੱਦਾਂ ਉੱਥੇ ਤਾਂ ਸਾਡੇ ਨਾਲ ਕੋਈ ਪ੍ਰੋਬਲਮ, ਉੱਥੇ ਜਾਣੀ ਜੀ ਇੰਨਾ ਵਧੀਆ ਸਿਸਟਮ ਸੀ ਉਹਨਾਂ ਨੇ, ਅਮੈਰੀਕਨ ਆਰਮੀ ਨੇ ਕੀਤਾ ਸਾਨੂੰ, ਜਾਣੀ ਸਾਨੂੰ ਕਦੀ ਫੀਲ ਹੀ ਨਾ ਸੋਇਆ ਵੀ ਅਸੀਂ ਆਪਣੇ ਘਰ ਬੈਠੇ ਉੱਥੇ ਬੈਠੇ ਹਾਂ। ਪਰ ਫਿਰ ਵੀ ਥੋੜ੍ਹੀ ਪਰੇਸ਼ਾਨੀ ਹੁੰਦੀ ਸੀ ਮਨ ਦੇ ਵਿੱਚ, ਕਿਉਂਕਿ ਡੇਲੀ ਸ਼ਾਮ ਨੂੰ ਫਲਾਈਟ ਕੈਂਸਲ ਹੋ ਜਾਂਦੀ ਸੀ ਸਾਡੀ, ਇਸ ਕਰਕੇ ਪਰੇਸ਼ਾਨੀ ਆਉਂਦੀ ਜੀ, ਹੋਰ ਕਿਸੇ ਤਰ੍ਹਾਂ ਦੀ ਉੱਥੇ ਪਰੇਸ਼ਾਨੀ ਨਾ। ਪਰ ਜਦੋਂ ਇੱਥੇ ਪਹੁੰਚੇ ਅਸੀਂ ਏਅਰਪੋਰਟ 'ਤੇ ਨਾ, ਇੱਥੇ ਤਾਂ ਫਿਰ ਜਿਲ੍ਹੇ ਇੰਨੀ ਪਾਸਪੋਰਟ ਖੋਲ੍ਹਿਆ ਸਾਡੇ, ਵੀ ਹੁਣ ਵੈਕਸੀਨ ਤਾਂ ਲਵਾਉਣੀ ਪੈਣੀ ਹੈ ਤੁਹਾਨੂੰ ਹਰ ਹਾਲਤ 'ਚ। ਤਾਂ ਫਿਰ ਉਹ ਤੋਂ ਬਾਅਦ ਦੇ ਵਿੱਚ ਅਸੀਂ ਕਿਹਾ ਵੈਕਸੀਨ ਨਹੀਂ ਅਸੀਂ ਲਵਾਉਣੀ, ਬੜਾ ਅਸੀਂ ਉਹਨਾਂ ਨਾਲ ਆਰਗੂ ਕੀਤੀ, ਪਰ ਕਿੱਥੋਂ ਉਹ ਮੂਹਰਿਓਂ ਬਹੁਤ ਜ਼ਿਆਦਾ ਫਿਰ ਪੈਣ ਲੱਗ ਪਿਆ, ਅਸੀਂ ਸਿਕਿਉਰਿਟੀ ਬੁਲਾ ਲੈਣੀ ਆ, ਤੁਹਾਨੂੰ ਅੰਦਰ ਕਰਾ ਦਾਂਗੇ, ਜੇ ਕਰ ਲਾਂਗੇ ਵੋ ਕਰ ਲਾਂਗੇ। ਤਾਂ ਫਿਰ ਉੱਥੇ ਕੀ ਕਰਦੇ, ਫਿਰ ਸਾਨੂੰ ਦਿੱਲੀ ਹੋਇਆ ਜੀ, ਫਿਰ ਲਵਾਉਣੀ ਪਈ ਸਾਨੂੰ, ਕੀ ਕਰੀਏ ਅਸੀਂ? ਆਹ ਦੇਖੋ ਹਲੇ ਵੀ ਮੇਰੇ ਨਹੁੰ 'ਤੇ ਨਿਸ਼ਾਨ ਹੈ ਮੇਰੇ 'ਤੇ। ਤਾਂ ਉੱਥੇ ਜਾ ਕੇ ਸਾਨੂੰ ਲਵਾਉਣੀ ਪਈ ਉਹ ਪੋਲੀਓ ਦੇ ਡਰੋਪਸ, ਬੜਾ ਪੋਲੀਓ ਦੇ, ਪਤਾ ਨਹੀਂ ਉਹ ਪੋਲੀਓ ਦਾ ਇੰਜੈਕਸ਼ਨ ਸੀ ਕਾਹਦਾ ਸੀ, ਉਹ ਲਵਾਇਆ ਆਪਣੇ, ਹਲੇ ਤੱਕ ਵੀ ਪੇਨ ਹੋ ਰਹੀ ਹੈ ਇੱਥੇ ਬਾਂਹ ਦੇ ਵਿੱਚ, ਅਤੇ ਉਹ ਇੰਜੈਕਸ਼ਨ ਲਗਵਾਇਆ। ਉਸ ਤੋਂ ਬਾਅਦ ਫਿਰ ਟੈਸਟ ਕਰਵਾਇਆ, ਫਿਰ ਸਵੇਰੇ ਅਸੀਂ 4:30 ਵਜੇ ਦੇ ਉੱਤਰੇ ਹੋਏ ਹਾਂ, ਸ਼ਾਮ ਨੂੰ 4:45 ਵਜੇ ਜਿਲ੍ਹੇ ਸਾਨੂੰ ਇਹ ਨਹੀਂ ਬਾਹਰ ਕੱਢਿਆ ਉੱਥੇ ਜਾ ਕੇ, ਤਾਂ ਸਾਡੀਆਂ ਰਿਪੋਰਟਾਂ ਦਿੱਤੀਆਂ ਔਰ ਸਾਡੇ ਉਹ ਵੈਕਸੀਨ ਲਗਾਈ, ਉਹ ਤੋਂ ਬਾਅਦ ਸਾਨੂੰ ਬਾਹਰ ਕੱਢਿਆ ਇਹਨਾਂ ਨੇ।
ਤੇ ਦੇਖ ਲਓ ਤੁਸੀਂ ਸਵੇਰੇ 4:30 ਤੇ ਆਇਓ, ਸ਼ਾਮ ਨੂੰ 4 ਵਜੇ ਤੇ। ਹਾਂਜੀ, ਉਹ ਪਤਾ ਨਹੀਂ ਕਿਸ ਚੀਜ਼ ਦੇ ਇੰਜੈਕਸ਼ਨ ਸਨ, ਤਾਂ ਪਤਾ ਨਹੀਂ ਉਹ ਪਹਿਲਾਂ ਕਹਿੰਦੇ ਵੈਕਸੀਨ ਲੱਗਣੀ ਤੁਹਾਡੇ ਪੋਲੀਓ ਦੀ, ਅਸੀਂ ਦਿਖਾਈ ਗਿਆ ਪੋਲੀਓ ਲੱਗੀ ਹੋਈ ਸਾਡੇ, ਫਿਰ ਵੀ ਪਤਾ ਨਹੀਂ ਕਿਹੜੀ ਕਿਹੜੀ ਕੀ ਲਾਇਆ ਸਾਡੇ ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ ਹੈਗਾ ਕਿਸੇ ਨੂੰ ਵੀ ਕਾਹਦੀ ਵੈਕਸੀਨ ਕਿਹੜਾ ਇੰਜੈਕਸ਼ਨ ਲਾਇਆ। ਹੁਣ ਇਹ ਦੇਖ ਲਓ, ਉਹ ਇੰਜੈਕਸ਼ਨ ਸਾਨੂੰ ਅਸੀਂ ਕਿਹਾ ਸੀਗਾ ਜੇ ਸਾਨੂੰ ਕੋਈ ਉਹ ਖਰਾਬ ਕਰੇ ਇੰਜੈਕਸ਼ਨ, ਉਹ ਨਹੀਂ ਜੀ ਇਹ ਤਾਂ ਲਾਉਣਾ ਹੀ ਹੈ ਤੁਹਾਨੂੰ, ਬਿਨਾਂ ਲੱਗੇ ਤੋਂ ਤੁਸੀਂ ਜਾ ਨਹੀਂ ਸਕਦੇ। ਇੰਨੀ ਪਰੇਸ਼ਾਨੀ ਕੀਤੀ ਗਈ, ਇੰਨਾ ਬਹੁਤ ਜ਼ਿਆਦਾ, ਸ਼ਾਮ ਦੇ 4 ਵਜੇ ਤੱਕ ਬਿਨ ਗੱਲੋਂ ਫਿਰ ਸਾਨੂੰ ਬਿਠਾਇਆ ਗਿਆ, ਤਾਂ ਉਸ ਤੋਂ ਬਾਅਦ 4 ਵਜੇ ਜਾ ਕੇ ਜੀ ਫਿਰ ਸਾਨੂੰ ਸਾਡੇ ਪਾਸਪੋਰਟ ਦਿੱਤੇ, ਫਿਰ ਆਏ ਅਸੀਂ ਆਪਣੇ ਸਮਾਨ ਚੱਕਿਆ ਔਰ ਬਾਹਰ ਆਏ। ਬਾਹਰ ਆ ਕੇ ਫਿਰ ਕਈਆਂ ਬੰਦਿਆਂ ਦੀਆਂ ਸਵੇਰੇ ਜਿਲ੍ਹੇ ਜਿੱਦਾਂ ਅਸੀਂ ਆਏ ਸੀ ਨਾ, ਕਈਆਂ ਦੀਆਂ 10 ਵਜੇ, ਕਈਆਂ ਦੀਆਂ 12 ਵਜੇ ਦੀ, ਇੱਦਾਂ 4-5 ਘੰਟੇ ਦਾ ਮਾਰਜਨ ਰੱਖ ਕੇ ਨਾ ਟਿਕਟ ਗਾਹਾਂ ਡੋਮੈਸਟਿਕ ਟਿਕਟਾਂ ਬਣਾਈਆਂ ਹੋਈਆਂ ਸੀ ਸਾਡੀਆਂ, ਉਹ ਇਸ ਕਰਕੇ ਬਣਾਈਆਂ ਸੀ ਵੀ ਕੋਵਿਡ ਟੈਸਟ ਹੋ ਜਾਊਗਾ 4-5 ਘੰਟੇ ਦਾ। 2.5 ਘੰਟੇ ਲੱਗਦੇ ਵੈਸੇ ਕੋਵਿਡ ਟੈਸਟ ਨੂੰ, ਤਾਂ ਉਹ ਕਿਹਾ ਸੀ ਵੀ 4 ਕੁ ਘੰਟੇ ਦਾ, 4-5 ਘੰਟੇ ਦਾ ਵਿੱਚ ਟਾਈਮ ਪਾ ਕੇ ਸਾਰਿਆਂ ਦੀਆਂ ਫਲਾਈਟਾਂ ਗਾਹਾਂ ਬਣਾਈਆਂ ਹੋਈਆਂ ਸੀ ਇਹ ਟਿਕਟਾਂ, ਉਹ ਸਾਰੀਆਂ ਹੀ ਖਰਾਬ ਹੋ ਗਈਆਂ ਉਹ ਟਿਕਟਾਂ ਸਾਰਿਆਂ ਦੀਆਂ, ਸਾਰਿਆਂ ਨੂੰ ਦੁਬਾਰਾ ਬਣਾਉਣੀਆਂ ਪਈਆਂ ਟਿਕਟਾਂ ਉਹ ਇੱਕ ਤਾਂ, ਅਤੇ 4-5 ਵਜੇ ਤੱਕ ਬਿਠਾ, ਅਸੀਂ ਦੱਸਿਆ ਵੀ ਸਾਡੀਆਂ ਟਿਕਟਾਂ ਆ, ਬਹੁਤ ਕੇ ਆਏ ਹਾਂ ਉੱਥੇ, ਜੇ ਤੁਸੀਂ ਹੁੰਦੇ ਤੁਸੀਂ ਦੇਖਦੇ, ਇੱਦਾਂ ਗਲਤ ਬੋਲ ਰਹੇ ਸੀ ਨਾ ਬਹੁਤ ਜ਼ਿਆਦਾ ਵਿੱਚ, ਤਾਂ ਬਸ ਸੁਣੇ ਹੀ ਨਾ ਰਸਤੇ ਰਹੇ ਸਾਡੀ, ਇੰਨਾ ਕੁ ਸਾਨੂੰ ਮਿਸਬਿਹੇਵ ਕੀਤਾ ਸਾਡੇ ਨਾਲ ਉੱਥੇ, ਤਾਂ ਜਾਣੀ ਸੋਚ ਨਹੀਂ ਸਕਦੇ ਅਸੀਂ, ਐਂਡ ਦੇ ਇਹ ਸੋਚਣ 'ਤੇ ਮਜਬੂਰ ਹੋ ਗਏ ਸੀ ਵੀ ਅਸੀਂ ਯਾਰ ਉੱਥੋਂ ਕਿਉਂ ਆ ਗਏ, ਅਸੀਂ ਇੱਕ ਰਾਤ ਹੋਰ ਕੱਟ ਲੈਂਦੇ ਸੀ, ਕਤਰ ਏਅਰਲਾਈਨ 'ਚ ਆ ਜਾਂਦੇ ਸੀ, ਉੱਥੋਂ ਸਾਡੇ PCR ਟੈਸਟ ਜਿਹੜੇ ਹੁੰਦੇ ਉੱਥੋਂ ਇਹਨਾਂ ਦਿਖਾ ਕੇ ਨਿਕਲ ਤਾਂ ਜਾਂਦੇ, ਤਾਂ ਜਾਣੀ ਇੰਨਾ ਕੁ ਮਿਸਬਿਹੇਵ ਸਾਡੇ ਨਾਲ ਦਿੱਲੀ ਏਅਰਪੋਰਟ 'ਤੇ ਹੋਇਆ ਨਾ ਬਹੁਤ ਜ਼ਿਆਦਾ। ਬਸ ਉੱਥੋਂ ਫਿਰ ਬਾਹਰ ਨਿਕਲ ਕੇ ਫਿਰ ਜਿਹੜੇ ਕਈਆਂ ਨੇ ਸਾਡੀਆਂ ਫਲਾਈਟਾਂ, ਜਿੱਦਾਂ ਹੁਣ ਅਸੀਂ ਸਾਨੂੰ ਚੰਡੀਗੜ੍ਹ ਦੀਆਂ ਸੀ, ਜੇ ਅਸੀਂ ਰਿਕੁਐਸਟ ਕਰਦੇ ਕੰਪਨੀ ਨੂੰ, ਅੰਬੈਸੀ ਨੂੰ ਦੁਬਾਰਾ, ਫਿਰ ਅਮੈਰੀਕਨ ਅੰਬੈਸੀ ਨੂੰ, ਉਹਨਾਂ ਨੇ ਭੇਜ ਤਾਂ ਦੇਣੀਆਂ ਸੀ ਸਾਨੂੰ, ਫਿਰ ਅਸੀਂ ਰਿਕੁਐਸਟ ਕੀਤੀ ਨਹੀਂ, ਅਸੀਂ ਫਿਰ ਕਿਸੇ ਨੇ ਟੈਕਸੀ ਫੜੀ, ਕਿਸੇ ਨੇ ਬੱਸ ਫੜੀ, ਇੱਦਾਂ ਕਰਕੇ ਸਾਰੇ ਨਿਕਲ ਗਏ। ਔਰ ਕੁਛ ਜਿਹੜੇ ਜਿੱਦਾਂ ਦੂਰ ਦੇ ਸਾਊਥ ਸਾਈਡ ਦੇ ਸੀ, ਚੇਨਈ ਸਾਈਡ ਦੇ ਸੀ ਜਾਂ ਦੂਜੇ, ਫਿਰ ਉਹਨਾਂ ਨੇ ਆਪਣੀਆਂ ਟਿਕਟਾਂ ਬਣਾ ਲਈਆਂ ਆਪਣੇ ਕੋਲੋਂ, ਅਤੇ ਬਾਕੀ ਜਿਹੜੇ ਸੀਗੇ ਆਪਣੇ ਪੰਜਾਬ ਦੇ ਜਾਂ ਦਿੱਲੀ ਦੇ ਜਾਂ ਹੋਰ ਸਾਈਡ ਦੇ ਸੀਗੇ, ਉਹ ਸਾਰੇ ਫਿਰ ਬੱਸਾਂ ਦੇ ਵਿੱਚ ਚਲੇ ਗਏ। Subscribe now and press the bell icon. Never miss an update.